काम नहीं करना चाहिए। जे कि मतलब कि आए हैं ना और चीज़ पुरानी है तो उन्होंने थोड़ा सामभ के रखना चाहिए अपन। वो पता नहीं की लिखा वेस्टेड बाय द स्टूडेंट ऑफ। किदा भाई यूट्यूब वाले की हाल चाल, उम्मीद करता सारे वधिया ही होवोगे। तो अज के ब्लॉग से आप कुछ वक्रा दिखाने लगे, की दिखाने लगे हाँ करियो चैक जरा। ये है जी दखनी सर किला बनया हुआ अपने जहांगीर पिंड नकोदर के लागे आ। तो आज आप अज दिखाने ये अंदर चल के तो यदि जिनी की हिस्ट्री आपको पता आप शेयर करा। तो बाकी जो कोई अंदर होया आप उतो ही पुछा। तो चलो अंदर चलते हैं तो अंदर तुम दिखाने। एक तो कहते जी एट है स्पैशल एट आ नॉर्मल एट नहीं, ये छोटी एट का ही एट बनी हुई है, स्पैशल ही बनी है। तो ये कमरे आ, ये कमरे जो राजे की फौज आती होंगी सी, जिदा कि दिल्ली जी आनी है वह जानी है लाहौर में, उन्होंने इतने रहना है। तो उन्होंने राजे की फौज सी, उन्होंने इतने कमर च रेंदे होंगे। ये सारे कमरे उन्होंने बने हुए जिन्हें तुम दूर दूर तक देख सकते हो ना इधर सारे। ये सारे क्वार्टर ही आई बस कमरे, मतलब कि फौजा इतने रेंदियां सी। ठीक है जी, और सेंटर भी तुम चल के दिखाया सेंटर से की आ डिपार्टमेंट जहाँ। तो मेन मेन चीज़ दिखाते हैं, एक सामने जो गेट आ, ये गेट है जी दिल्ली वालों, जो कोई फौज आँदी सी तो उन्हें उधर ही एंटर करना, मतलब दिल्ली सामने दिल्ली पी। ठीक है जी, जरा इधर आप इधरों एंटर हूँ किया आ गेट इधर ला, तो ये गेट आ ये राही लाहौर वालों जी फौज आँदी सी वो एंटर होंगी सी, इन्हें दिल्ली में जाना होता है। ये सारी हिस्ट्री है जी। तो 1640 के बच्चे बनया है जी, मुगल राजे ने बनाया सी। तो राजे का नाम नहीं मैं पता लगा, नहीं जहांगीर नहीं, नहीं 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 जिन्हें बनाया होर सी कोई जहांगीर बादशाह नहीं सी, पिंड के नाते हम जहांगीर कह लग पे उदा आप कहते दखनी सर। तो चलो तुम सेंटर चल के भी दिखाने जगाड़मेंट आ। ये है अजक कहते भी दूजा जोड़ा अपना यह सेंटर के अंडर आ सारा, ये दो जो देखभाल करते मतलब कि जो यदा टुट भजा बनानी है ये तो सारा सेंटर करती है सेंटर सरकार। तकरीबन पंजाब के सारे जिन्हें भी किले कुले वो सारे सेंटर के अंडर ही आ। बाकी ये जी एट हूँ जी मतलब पुराने टाइम की स्पैशल सी जी हूँ बनती है, तो हम इन बनाए नवे तरीके तो वह उपरली जगह जोड़े थे सारा ढट चुकया सारा इन्होंने दोबारा बनाया है, वह जो बनाए उसके लिए भी स्पैशल इट बन के आती है, नॉर्मल इट नहीं इतने लगती। जो सीमेंट बच्चे लगते लगता है वह पुराने तरीके का सीमेंट दिखाने लिए बच्चे ये सीमेंट के बच्चे मतलब कलर वगैरह या कोई चीज़ जी मिक्स करते हैं, फिर जाके वो कलर तैयार होंगे तो फिर सीमेंट के बच्चे लाने नॉर्मल सीमेंट नहीं लगता, नॉर्मल इट नहीं लगती इतने। ये सारे इतने फौजा रेंदिया सगिया होर होर पार्क हम ठंड का करके तो घा घू खराब होया आ, तो इन्होंने कट के सटिया हुआ जो गोरी गर्मी होंगी है तो फिर फुल फुल इतने गुलाब दे सारे, मतलब सारा वधिया बनया होंगे डिपार्टमेंट। सामने आ जी एक वो गेट आ जरा आधरों फौजा आनी अपन चढ़ते पासों दिल्ली वालों। ठीक है जी, वह फौजा ली आ जो गेट आ वह गेट आ जी जड़िया फौजा आनी लाहौर तो वो इतने एंटर हो गए, वो सेंटर च भी चलते हैं सेंटर जो बनाया हुआ वह तुम उ चल के दस दें की चीज़ आ।
ਪੌੜੀਆਂ ਉੱਪਰ ਜਾਣ ਲਈ ਆ, ਪਤਾ ਨਹੀਂ ਉਹਨੇ ਬੰਦ ਕੀਤਾ ਹੋਇਆ ਆ ਅਤੇ ਕਿਉਂਕਿ ਉੱਪਰੋਂ ਬੰਦੇ ਛਾਲ ਛੂਲ ਮਾਰਨ ਨੂੰ ਕਾਲੇ ਰਹਿੰਦੇ ਆ, ਇਸ ਕਰਕੇ ਪੌੜੀਆਂ ਵੀ ਉੱਪਰ ਦੀ ਤਾਂ ਦੇਖਣਾ ਹੋਵੇ ਤਾਂ ਆਪਣੇ ਲਾਗੇ ਛਾਗੇ ਬਥੇਰਾ ਕੁਝ ਦੇਖਣ ਲਈ ਹੈਗਾ ਆ, ਅਤੇ ਪਰ ਆਪਾਂ ਭੱਜਦੇ ਹਾਂ ਦੂਰ ਲਈ, ਦੂਰ ਵੱਲ ਨੂੰ। ਉਹ ਬੱਲੇ ਤੇਰੇ ਬਾਬਾ, ਦਿਨ ਬਾਅਦ ਤੂੰ ਵੀ ਦਰਸ਼ਨ ਦੇਣ ਆ ਹੀ ਗਿਆ ਫਿਰ ਅੱਜ। ਦੇਖੋ ਕੋਈ ਫੀਸ ਨਹੀਂ ਗੀ ਇੱਥੇ ਦੀ ਕੁਛ ਨੇਗਾ, ਜਿਹਨੇ ਘੁੰਮਣਾ ਫਿਰਨਾ ਘੁੰਮ ਫਿਰ ਸਕਦਾ। ਖਿੜਿਆ ਗੁਲਾਬ ਉੱਦਾਂ ਸਿਆਲਾਂ 'ਚ ਵੀ ਸਾਰੇ ਰੰਗਾਂ ਦੇ ਹੈ, ਕਈ ਤਾਂ ਉਹਨੇ ਬੂਟੇ ਪੌਦੇ ਬਾਬਾ ਲਾਏ ਹੋਏ ਆ। ਚਲੋ ਬਾਈ, ਸੈਂਟਰ ਦੇ ਅੰਡਰ ਆ, ਕੁਛ ਵੀ ਕਰ ਸਕਦੇ ਆ ਮੋਦੀ ਹੁਣੀ। ਹੁਣ ਆਹ ਵੱਡੇ ਕਮਰੇ ਆ, ਇਹ ਵੱਡੇ ਕਮਰਿਆਂ ਦਾ ਕੀ ਹਿਸਾਬ ਤਾਂ ਹੋਊਗਾ? ਇੱਥੇ ਜਾ ਕੋਈ ਮੇਨ ਮੂਨ ਰਹਿੰਦੇ ਹੋਣੇ ਨਾ, ਜਿਹੜੇ ਫੌਜਾਂ ਦੇ ਹੋਣੇ ਆ, ਹੈ ਨਾ? ਇੱਦਾਂ ਹੀ ਹੋਣੀ ਆ। ਉਹੀ ਉਹ ਅੰਦਰ ਨੂੰ ਉਹ ਗਾਂਹ ਭੋਰਾ ਜਿਹਾ ਹੀ ਬਣਾਇਆ ਹੋਇਆ ਇੱਕ। ਇਹ ਕਮਰੇ ਵੱਡੇ ਥੋੜ੍ਹੇ ਥੋੜ੍ਹੇ ਖੂੰਜਿਆਂ ਦੇ ਉੱਤੇ, ਇੱਥੇ ਵੀ ਜਿਹੜੇ ਮੇਨ ਮੇਰੇ ਹਿਸਾਬ ਨਾਲ ਉਹਨਾਂ ਦੇ ਫੌਜਾਂ ਦੇ ਹੋਣੇ ਬੰਦੇ ਉਹ ਰਹਿੰਦੇ ਹੋਣਗੇ। ਹੁਣ ਤਾਂ ਵਾਸ਼ਰੂਮ ਬੜਾ ਅੱਤ ਬਣਾਇਆ ਹੋਇਆ ਆ। ਹਾਂਜੀ ਹਾਂਜੀ, ਹੋਰ ਹੋਰ ਚਿੱਟੇ ਗੁਲਾਬੀ ਲਾਲ ਸਾਰੇ ਤਰ੍ਹਾਂ ਦੇ ਫੁੱਲ ਮਿਲਣਗੇ ਹਰ ਭਾਂਤ ਦੇ ਇੱਥੇ। ਆਹ ਗੁਲਾਬ ਦਾ ਰੰਗ ਹੀ ਵੱਖਰਾ, ਨਾ ਲਾਲਾਂ 'ਚ ਆ ਨਾ ਗੁਲਾਬੀਆਂ 'ਚ ਆ। ਅਤੇ ਬਾਕੀ ਇੱਥੇ ਆ ਦਰਵਾਜ਼ੇ ਆ ਜੀ, ਕਹਿੰਦੇ ਦਰਵਾਜ਼ਾ ਵੀ ਉਹੀ ਪੁਰਾਣੀ ਲੱਕੜ ਆ ਉਦੋਂ ਦੀ, ਅਤੇ ਇਹ ਕਿਹੜੀ ਲੱਕੜ ਹੋਊਗੀ ਇਹ ਪੁੱਛਣਾ ਚਾਹੀਦਾ ਉੱਦਾਂ, ਨਾ ਕੋਈ ਸੀਂਕ ਲੱਗੀ ਨਾ ਕੁਝ। ਦੇਖੋ ਉੱਦਾਂ ਹੀ ਆਉਣਾ ਯਾਰ। ਹੋਰ ਹੋਰ ਉੱਪਰ ਜਾਣ ਵਾਲਾ ਕੰਮ ਸਾਰੇ ਪਾਸੋਂ ਬੰਦ ਕੀਤਾ ਹੋਇਆ, ਉੱਪਰ ਜਾਣ ਨਹੀਂ ਦਿੰਦੇ। ਇਹ ਵੀ ਦੇਖਦੇ ਗਾਹ, ਚੱਲ ਜੇ ਕਿਤੇ ਜਾਣ ਜੂਣ ਦਿੱਤਾ ਉੱਪਰ, ਤੁਹਾਨੂੰ ਉੱਪਰੋਂ ਵੀ ਦਿਖਾਉਂਦੇ ਹਾਂ, ਉੱਪਰੋਂ ਸ਼ਾਇਦ ਹੀ ਜਾਣ ਦੇਣ ਉੱਦਾਂ। ਚਲੋ ਦੇਖ ਲੈਂਦੇ ਹਾਂ। ਆ ਜਨਰੇਟਰ ਜਹਾਂਗੀਰ ਦਾ ਕਹਿੰਦੇ, ਆ ਜਹਾਂਗੀਰ ਦਾ ਬਾਦਸ਼ਾਹ ਸੀਗਾ, ਇਹ ਉਹਦਾ ਜਨਰੇਟਰ ਆ, ਅਤੇ ਇਹਨੂੰ ਸੰਭਾਲ ਕੇ ਰੱਖਿਆ ਹੋਇਆ ਆ। ਆਹ ਪਪੀਤਾ ਆ ਜੀ, ਜਿਹਦਾ ਆਪਣਾ ਜਹਾਂਗੀਰ ਸ਼ੇਕ ਬਣਾ ਕੇ ਪੀਂਦਾ ਤਾਂ ਜੀ, ਉੱਥੇ ਰੁਕਦਾ ਹੁੰਦਾ ਸੀਗਾ। ਅਤੇ ਭਰਾ ਮਜ਼ਾਕ ਆ, ਮਜ਼ਾਕ ਹੀ ਸਮਝਿਓ, ਹੋਰ ਕਿਤੇ ਕੰਪਲੇਟ ਕਰਕੇ ਚੁਕਾ ਦਿਓ। ਆ ਦੇਖੋ ਆਹ ਵੀ ਖੂੰਜੇ ਦੇ ਉਹ ਕਮਰਾ ਵੱਡਾ ਆ, ਇਹ ਪਤਾ ਨਹੀਂ ਕੀ ਹਿਸਾਬ ਆ, ਇੱਥੇ ਕਮਰੇ ਕਿਉਂ ਖੂੰਜਾ ਜੀ ਵੱਡੇ ਬਣਾਏ ਆ। ਹਾਂ ਨਹੀਂ ਉੱਪਰ ਫਿਰ ਬੰਦ ਕੀਤਾ ਹੋਇਆ ਨਾ, ਜਾਣ ਨਹੀਂ ਦਿੰਦੇ ਉੱਪਰ। ਪਹਿਲਾਂ ਇਹ ਸ਼ਾਇਦ ਉੱਥੇ ਉੱਪਰ ਨਾ, ਉੱਥੇ ਇੱਕ ਜਗ੍ਹਾ ਆ ਉਹ ਉੱਪਰਲੀ ਸਾਈਡ 'ਤੇ,
ਉੱਥੇ ਉਹ ਕਵਰ ਆ ਕਿਸੇ ਦੀ ਉੱਥੇ ਜਾਣ ਦਿੰਦੇ ਆ ਅਤੇ ਪਰ ਉਹ ਮੇਰੇ ਹਿਸਾਬ ਨਾਲ ਵੀਰਵਾਰ ਦੀ ਵੀਰਵਾਰ ਖੁੱਲ੍ਹਦਾ ਉੱਪਰ ਜਾਣ ਲਈ ਮੱਥਾ ਟੇਕਣ ਲਈ ਅਤੇ ਉੱਦਾਂ ਨਹੀਂ ਉਹ ਖੋਲ੍ਹਦੇ ਸ਼ਾਇਦ ਸ਼ਾਇਦ ਉਹ ਵੀ ਹੁਣ ਬੰਦ ਕਰ ਦਿੱਤਾ ਹੋਵੇ ਅੱਜ ਕੱਲ੍ਹ ਉਹ ਕਹਿ ਨਹੀਂ ਸਕਦੇ ਪਰ ਪਹਿਲਾਂ ਚੱਲ ਦਿੰਦੇ ਸੀਗੇ ਵੀਰਵਾਰ ਦੀ ਵੀਰਵਾਰ ਕਿਆ ਵਿਊ ਆ ਵਾਹ ਚਲੋ ਹੁਣ ਆਪਾਂ ਚੱਲਦੇ ਹਾਂ ਸੈਂਟਰ ਦੇ ਵਿੱਚ ਤੁਹਾਨੂੰ ਇਹ ਦੱਸਦੇ ਕੀ ਜਗਾੜਿਆ ਹਾਂ ਚੱਲਦੇ ਜੀ ਆਪਾਂ ਹੁਣ ਅੰਦਰ ਇਹ ਤੁਹਾਨੂੰ ਉਹ ਵੀ ਦੱਸਿਆ ਜੀ ਕੀ ਆ ਇਹ ਤੁਹਾਨੂੰ ਮੈਂ ਹੁਣ ਦੱਸਦਾ ਕੀ ਆ ਅਤੇ ਇਹ ਆ ਜੀ ਜਿੱਥੇ ਕਿ ਮਤਲਬ ਫੌਜਾਂ ਆਉਂਦੀਆਂ ਸੀਗੀਆਂ ਇੱਥੇ ਰੁਕਦੀਆਂ ਸੀਗੀਆਂ ਮੁਗਲ ਫੌਜਾਂ ਸੀਗੀਆਂ ਨਾ ਉਸ ਟਾਈਮ ਦੀਆਂ ਅਤੇ ਉਹ ਇੱਥੇ ਆ ਕੇ ਰੁਕਦੀਆਂ ਜੀ ਅਤੇ ਇੱਥੇ ਨਮਾਜ਼ ਵਗੈਰਾ ਕਰਦੇ ਸੀ ਆ ਕੇ ਉਹ ਮਤਲਬ ਕਿ ਉਹ ਉਸ ਟਾਈਮ ਦੀ ਮਸੀਤ ਆ ਜਿਹੜੀ ਉਹਨੇ ਗੱਬੇ ਮਸਜਿਦ ਬਣਾਈ ਹੋਈ ਆ ਅਤੇ ਇੱਥੇ ਆ ਕੇ ਫੌਜਾਂ ਰੁਕ ਕੇ ਅਤੇ ਆਪਣਾ ਜੋ ਵੀ ਰੱਬ ਦਾ ਨਾਂ ਲੈਂਦੀਆਂ ਸੀਗੀਆਂ ਸਹੀ ਆ ਜੀ ਅਤੇ ਯਾਰ ਇੱਕ ਇੱਥੇ ਬਹੁਤ ਗਲਤ ਕੰਮ ਲੱਗਾ ਲੋਕ ਆ ਕੇ ਆਪਣੇ ਨਾਮ ਲਿਖਣ ਡਿਆ ਤੁਹਾਨੂੰ ਦਿਖਾਉਣਾ ਇੱਥੇ ਆਹ ਦੇਖਿਓ ਆਹ ਨਾਮ ਲਿਖਤਾ ਉੱਤੇ ਠੀਕ ਆ ਜੀ ਅੱਗੋਂ ਪੀ ਪਤਾ ਨਹੀਂ ਕੀ ਠੀਕ ਆ ਜੀ ਆਹ ਦੇਖੋ ਅਤੇ ਆਪਦੇ ਸਾਰ ਨੇਮ ਲਿਖੇ ਹੋਏ ਆ ਆ ਉੱਤੇ ਆਹ ਨਾਂ ਲਿਖੇ ਆ ਇਹ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖਣੀਆਂ ਚਾਹੀਦੀਆਂ ਨਹੀਂ ਕੰਮ ਕਰਨਾ ਚਾਹੀਦਾ ਆਹ ਦੇਖੋ ਲੈ ਜੀ ਐੱਸ ਤੁਹਾਨੂੰ ਹਰ ਰਾਜ ਉਹ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਜੇ ਕਿਤੇ ਮਤਲਬ ਕਿ ਆਏ ਆ ਨਾ ਉਹ ਚੀਜ਼ ਪੁਰਾਣੀ ਆ ਤਾਂ ਉਹਨੂੰ ਥੋੜ੍ਹਾ ਸਾਂਭ ਕੇ ਰੱਖਣਾ ਚਾਹੀਦਾ ਆਪਾਂ ਨੂੰ ਉਹ ਪਤਾ ਨਹੀਂ ਕੀ ਲਿਖਿਆ ਵੇਸਟਡ ਬਾਏ ਦਾ ਸਟੂਡੈਂਟ ਆਫ ਰਣਧੀਰ ਕਾਲਜ ਪਤਾ ਨਹੀਂ ਕੀ ਗੱਲਾਂ ਹੈ ਨਾ ਨਹੀਂ ਲਿਖਣਾ ਚਾਹੀਦਾ ਕੋਈ ਚੀਜ਼ਾਂ ਆ ਨਾ ਉਹਨਾਂ ਨੂੰ ਸਾਂਭ ਕੇ ਰੱਖਣਾ ਆਪਣਾ ਫਰਜ਼ ਆ ਗਾਂਹ ਤੋਂ ਗਾਂਹ ਕਿ ਗਾਂਹ ਵਾਲੀ ਪੀੜ੍ਹੀ ਨੂੰ ਵੀ ਇਹ ਚੀਜ਼ਾਂ ਮਿਲਣਾ ਜਾਂ ਲਿਖੋ ਲਿਖੀ ਜਾਊਂਗੇ ਉੱਤੋਂ ਉਹ ਸੀਮੈਂਟ ਜਦੋਂ ਲਿਖਦੇ ਆ ਨਾ ਕਰੋੜ ਕੇ ਤਾਂ ਉਹ ਸੀਮੈਂਟ ਲੈਂਦਾ ਉੱਥੋਂ ਅਤੇ ਆਹ ਦੇਖ ਲਓ ਜੀ ਇਹ ਵੀ ਆਪਾਂ ਤੁਹਾਨੂੰ ਦਿਖਾ ਦਿੱਤਾ ਹੁਣ ਆਹ ਉੱਪਰ ਜਾਣਾ ਸਾਰਾ ਉਹ ਬੰਦ ਹੀ ਕੀਤਾ ਹੋਇਆ ਇਹਨਾਂ ਨੇ ਬੰਦ ਆ ਜੀ ਉੱਪਰੋਂ ਨਹੀਂ ਜਾ ਸਕਦੇ ਇਹ ਆ ਜੀ ਮਾਚੇ ਦਾ ਪੂਰੀ ਐਨ ਸੈਂਟਰ 'ਚ ਬਣੀ ਹੋਈ ਚਾਰੇ ਪਾਸੇ ਉੱਧਰੋਂ ਵੀ ਪੂਰੀ ਥਾਂ 'ਤੇ ਉੱਧਰੋਂ ਵੀ ਮਾਚੇ ਦਾ ਚਲੋ ਬਾਹਰ ਚੱਲਦੇ ਹਾਂ ਅਤੇ ਬਾਹਰ ਇੱਕ ਪਾਣੀ ਵਾਲਾ ਖੂਹ ਵੀ ਆ ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ ਸਹੀ ਗੱਲ ਆ ਜੀ ਜਦੋਂ ਫੌਜਾਂ ਪਾਣੀ ਪੀਂਦੀਆਂ ਸੀਗੀਆਂ ਆਇਆ ਜੀ ਖੂਹ ਅਤੇ ਇੱਥੋਂ ਜੀ ਪਾਣੀ ਵਗੈਰਾ ਦੀ ਵਰਤੋਂ ਹੁੰਦੀ ਸੀ ਕਹਿੰਦੇ ਉਹਨਾਂ ਟਾਈਮਾਂ 'ਚ ਪਾਣੀ ਇੰਨਾ ਕੀ ਹੁੰਦਾ ਸੀਗਾ ਇੰਨੀ ਇੱਧਰ ਵੀ ਉੱਤੇ ਹੀ ਸੀਗਾ ਤਾਂ ਮਤਲਬ ਡੂੰਘਾ ਇੱਕ ਹਿਸਾਬ ਦਾ ਪੂਰਿਆ ਵਰਿਆ ਕੁਛ ਨਹੀਂ ਹੈਗਾ ਇੰਨਾ ਹੀ ਸੀਗਾ ਜੀ ਇਹ ਖੂਹ ਅਤੇ ਪਾਣੀ ਉਹ ਪਹਿਲੀ ਜੀ ਉੱਪਰ ਹੁੰਦੇ ਸੀਗੇ ਇਸ ਕਰਕੇ ਅਤੇ ਇੱਕ ਆਪਾਂ ਹੁਣ ਬਾਹਰ ਦੀ ਚੱਲਦੇ ਹਾਂ ਤੁਹਾਨੂੰ ਬਾਹਰ ਹੀ ਦਿਖਾਉਂਦੇ ਹਾਂ ਕਹਿੰਦੇ ਵੀ ਇੱਥੇ ਇੱਕ ਮਸਲਿਆਂ ਦੀ ਨਾ ਅੰਡਰਗਰਾਊਂਡ ਗੁਫਾ ਬਣੀ ਹੋਈ ਆ ਜੇ ਉੱਧਰ ਜਾਣ ਦੇਣਗੇ ਤਾਂ ਤੁਹਾਨੂੰ ਦਿਖਾਉਂਦੇ ਹਾਂ ਉਹ ਅੰਡਰਗਰਾਊਂਡ ਗੁਫਾ ਆ ਅਤੇ ਸੁਰੰਗ ਜਿਹਨੂੰ ਕਹਿੰਦੇ ਆ ਸੁਰੰਗ ਆ ਅਤੇ ਉਹ ਇੱਥੋਂ ਜਾਂਦੀ ਸੀਗੀ ਨੂਰ ਮਹਿਲ ਦੀ ਮੋਰੀ ਤੁਸੀਂ ਸੁਣਿਆ ਹੋਣਾ ਨਾ ਕਿਸੇ ਨਾ ਕਿਸੇ ਨੇ ਨੂਰ ਮਹਿਲ ਦੀ ਮੋਰੀ ਅਤੇ ਇੱਥੋਂ ਜਿਹੜੀਆਂ ਫੌਜਾਂ ਅੰਡਰਗਰਾਊਂਡ ਨੂਰ ਮਹਿਲ ਤੋਂ ਅੰਡਰਗਰਾਊਂਡ ਦਿੱਲੀ ਦਰਬਾਰ ਦੇ ਵਿੱਚ ਮਤਲਬ ਕਿ ਅੰਡਰਗਰਾਊਂਡ ਵੀ ਕੰਮ ਚੱਲਦਾ ਹੁੰਦਾ ਸੀ ਇੱਥੇ ਉਹ ਪੁਰਾਣਿਆਂ ਟਾਈਮਾਂ 'ਤੇ ਕਿ ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਚਲੋ ਚੱਲਦੇ ਹਾਂ ਬਾਹਰ ਇੱਥੋਂ ਕਰਦਾ ਮੈਂ ਕੈਮਰਾ ਬੰਦ ਹੁਣ ਅਤੇ ਬਾਹਰ ਚੱਲ ਕੇ ਦਿਖਾਉਂਦੇ ਹਾਂ ਲਓ ਵੀ ਮਿੱਤਰੋ ਅੱਜ ਤੁਹਾਨੂੰ ਦਿਖਾਇਆ ਆਪਾਂ ਜਾਂਗੀ ਦਾ ਕਿਲਾ ਯਾਨੀ ਕਿ ਦੱਖਣੀ ਸਰਾਹ ਠੀਕ ਆ ਅਤੇ ਉਹ ਜਿਹੜਾ ਮੈਂ ਤੁਹਾਨੂੰ ਦੱਸਣ ਡਿਆ ਹੈਗਾ ਜਿੱਥੋਂ ਨੂਰ ਮਹਿਲ ਦੀ ਮੋਰੀ ਤੱਕ ਰਾਹ ਜਾਂਦਾ ਅੰਡਰਗਰਾਊਂਡ ਉਹ ਇੱਥੋਂ ਹੈਗਾ ਕਹਿੰਦੇ ਉਹ ਹੈਗਾ ਆ ਨਕੋਦਰੋਂ ਕੋਈ ਮਕਬਰੇ ਆ ਉੱਥੋਂ ਸੁਣਿਆ ਕਹਿੰਦੇ ਪਰ ਇੱਥੇ ਤਾਂ ਹੈਗਾ ਕੁਛ ਵੀ ਉਹ ਕਹਿੰਦੇ ਖੂਹ ਆ ਪੁਰਾਣੇ ਅਤੇ ਪਰ ਉਹ ਅੰਡਰਗਰਾਊਂਡ ਵਾਲਾ ਕੰਮ ਕੋਈ ਨਹੀਂ ਹੈਗਾ ਨੂਰ ਮਹਿਲ ਤੋਂ ਅੱਗੇ ਦਿੱਲੀ ਤੱਕ ਜ਼ਰੂਰ ਆ ਅਤੇ ਬਾਕੀ ਚਲੋ ਕਿੱਦਾਂ ਲੱਗਾ ਬਲੌਗ ਦੱਸਿਓ ਜ਼ਰੂਰ ਅਤੇ ਯਾਰ ਸਪੋਰਟ ਕਰ ਦਿਆ ਕਰੋ ਪੂਰਾ ਚਲੋ ਠੀਕ ਆ ਜੀ ਓਕੇ ਬਾਏ ਬਾਏ